ਆਹ ਸਟੀਅਰਿੰਗ ਦਾ ਵੇ ਅਸੀਂ ਭੱਜਿਆ ਫਿਰਦਾ ਲੈ ਕਿੰਨੀ ਢਿੱਲਾ ਤਾਂ ਜੋ ਖੜਕਦਾ ਇਹ ਇੱਦਾਂ ਪਾ ਦੇਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਗੱਡੀ ਆ ਆਰਟਿਗਾ, ਇਹਨਾਂ ਖੜਕਾ ਬਹੁਤ ਕਰਦੀ ਥੱਲੋਂ। ਇਹਦਾ ਆਪਾਂ ਸਸਪੈਂਸ਼ਨ ਦਾ ਕੰਮ ਕਰਨਾ, ਇੱਕ ਸਟੀਅਰਿੰਗ ਦਾ। ਸਟੀਅਰਿੰਗ ਬਹੁਤ ਖੜਕਦਾ। ਆਵੇ ਆਹ ਖੋਲਦੇ ਇਹਨੂੰ, ਸਟੀਅਰਿੰਗ ਹੀ ਜ਼ਿਆਦਾ ਖੜਕਦਾ ਇਹਦਾ। ਇਹ ਘਰ ਰਬੜਾ ਰਬੜਾ ਇਹ ਕਰ ਲੈਂਕਾਂ ਲੁੰਕਾਂ ਇਹਨੂੰ ਖੋਲਦੇ ਹਾਂ ਥੱਲੇ। ਆ ਵੀ ਖੋਲ ਲਈ ਗਾਡਰੀ ਆਪਾਂ। ਆਹ ਸਟੀਅਰਿੰਗ ਦਾ ਵੇ ਅਸੀਂ ਭੱਜਿਆ ਫਿਰਦਾ ਲੈ ਇਹਨੂੰ ਖੋਲਦੇ ਹਾਂ ਤੇ ਘਰ ਰਬੜਾ ਰਬੜਾ ਪਾਉਣੀਆਂ ਇਹਦੀਆਂ ਆਪਾਂ। ਕੋਡ ਵਾਲੀਆਂ ਵੀ ਖੜਕਦੀਆਂ। ਆ ਗਿਆ ਲੈਂਕਾਂ ਲੁੰਕਾਂ ਆਹ ਖੋਲਦੇ ਇਹਨੂੰ ਫਿਰ ਕਰਦੇ ਹਾਂ ਚੈੱਕ। ਕਿੰਨੀ ਢਿੱਲਾ ਤਾਂ ਜੋ ਖੜਕਦਾ ਇਹ। ਇੱਧਰ ਦਾ ਇੱਧਰ ਜ਼ਿਆਦਾ ਆਹ ਖੋਲਦੇ ਨੂੰ ਆਪਾਂ। ਚੰਗੀ ਤਰ੍ਹਾਂ ਆਹ ਖੁੱਲਿਆ ਪਿਆ, ਥੋੜ੍ਹਾ ਪਾ ਦੇਣਾ ਇਹਨੂੰ ਧੋ ਕੇ ਕਰਾਂਗੇ ਛਾਪਾ। ਧੋਤਾ ਗਿਆ ਸਮਾਨ ਸਾਰਾ ਸਟੀਅਰਿੰਗ ਦਾ। ਸਾਰੇ ਸਹੀ ਹੈ ਇਹ। ਰੈਕ ਕੁਝ ਨਵਾਂ ਪਾ ਦਿਆਂਗੇ ਆਪਾਂ। ਫਿੱਟ ਕਰ ਦਿਆਂਗੇ। ਉਹ ਆ ਬੁਸ਼ ਪੈ ਜਾਊਗਾ ਇੱਥੇ। ਆਵੇ ਤਾਂ ਪਾ ਦਿਆਂਗੇ। ਬੁਸ਼ ਪਾ ਦੇਂਗੇ ਇੱਧਰ ਬਹੁਤ ਚਾਵੇ ਗਰੀਸ ਲਾਉਣਾ। ਆਵੇ ਇਹਦੇ ਬੈਰਿੰਗ ਆ ਨਾ, ਇਹਦੇ ਬੈਰਿੰਗ ਦੀ ਗਰੀਸ ਲਾਉਣਾ ਚੰਗੀ ਤਰ੍ਹਾਂ। ਆ ਲਾ ਕੇ ਆ ਲੋਕ ਪੈ ਜਾਣਾ ਇੱਥੇ। ਸੀਲ ਪੈ ਜੀ ਇੱਥੇ ਇੱਕ। ਸੱਟ ਲੱਗ ਪਾ ਦੇਂਗੇ। ਸੀਲ ਪੈ ਗਈ, ਓਕੇ ਹੋ ਗਿਆ। ਬਾਲ ਜਾਣ ਪਾ ਦੇਣੇ ਆਪਾਂ। ਆਹ ਲੋਕ ਲੱਗ ਜੋ ਇੱਕ। ਇਹ ਇੱਕ ਸਹੀ ਆ ਬਾਲ ਜੁਆਇੰਟ, ਇਹ ਆਪਾਂ ਪੁਰਾਣਾ ਹੀ ਪਾਤਾ। ਇੱਕ ਖਰਾਬ ਆ, ਉਹ ਨਵਾਂ ਪਾ ਦਾਂਗੇ। ਇੱਧਰ ਕਰ ਆ ਵੀ ਨਵਾਂ ਪਾ ਦਾਂਗੇ ਆਪਾਂ। ਇੱਕ ਲੋਕ ਇੱਧਰ ਪੈ ਜਾਊਗਾ। चलो अब पुराना बहुत सा खराब हो गया, नवा पा देंगे। तो ग्रीस ला देंगे। एक स्प्रिंग पैन इतने इदा नॉर्मल इतना माड़ा एडजस्टमेंट कर देंगे कितना टाइट करना कितना ढिला रखना। अब इतना की प्लेट चेक करनी आप इधरों आए करके
ਆਹ ਪਲੇ ਕੱਢਣੀ ਸਾਰੀ ਇਹਦੀ, ਇਹਨੂੰ ਹੋਰ ਟਾਈਟ ਕਰਾਂਗੇ। ਨਿਕਲ ਗਿਆ ਨਾ ਪਲੇ, ਫਿਰ ਪਲੇ ਹੋ ਗਿਆ ਰੇਲਾ ਹੋ ਗਿਆ ਇੱਥੋਂ, ਸਾਰੀ ਪਲੇ ਨਿਕਲ ਗਿਆ ਵੇ ਘਰੋਂ ਨਿਕਲੇ ਤੇ ਲਾ ਦੇਗਾ ਬੂਟ ਪੜ ਦੇ ਆਪਾਂ। ਆਹ ਲੌਕ ਕਰਤੇ ਆਪਾਂ ਦੋਨੇ ਪਾਸੇ, ਆਹ ਬੂਟ ਪਾ ਦੇਣਾ ਆਪਾਂ। यार रबड़ा भी नवियां पा देंगे अपन रबड़ा खराब अब यार कन्ना खुला सरा आ पीड़ा खड़क दी तां सपोर्ट राड़ गई ਲਓ ਜੀ ਓਕੇ ਹੋਇਆ ਕੰਮ। ਗਾਡਰੀ ਨੂੰ ਚੜਾ ਦਿਆਂਗੇ ਆਪਾਂ ਹੁਣ, ਗੱਡੀ ਦੇ ਨਾਲ ਲਾ ਦਿਆਂਗੇ ਫਿਰ ਵਿਖਾਉਣਾ ਤੁਹਾਨੂੰ। ਲਓ ਜੀ ਗਾਡਰੀ ਚੜਾਤੀ ਆਪਾਂ, ਅਤੇ ਬੋਲਟ ਲਾ ਕੇ ਟਾਈਟ ਕਰ ਦਿਆਂਗੇ।